Yeah, welcome, Harpreet. Yes, you are first. Happy Brad. Welcome. Meanwhile, don't forget to like the video and share it. Share it with others so that everybody may come timely. Amandeep, good evening. Very good evening. Just share it with others so that सारे जने timely पहुंच सकन. आज अपना जड़ा डिस्कशन है जो टॉपिक है दैट्स रिगार्डिंग द फॉलो अप्स क्योंकि बहुत सारे ਜਿਹੜੇ स्टूडेंट्स ने they just get stuck in the follow ups ਤੇ ਜਿਹੜੇ ਸਭ ਤੋਂ ਜ਼ਿਆਦਾ ਅਸੈਸਿੰਗ ਪਾਰਟ ਹੈ ਜਿਸ ਤੋਂ ਸਭ ਤੋਂ ਜ਼ਿਆਦਾ ਬੈਂਡ ਸਕੋਰਸ ਆਉਂਦੇ ਆ ਉਹ ਫੋਲੋ ਅਪਸ ਤੇ ਕਿਊ ਕਾਰਡ ਹੀ ਹੈ ਸੋ ਕਿਊ ਕਾਰਡ ਤੁਸੀਂ ਸਟੋਰੀ ਬਣਾ ਲੈਂਦੇ ਹੋ ਆਲਮੋਸਟ ਸਾਰੇ ਬਣਾ ਹੀ ਲੈਂਦੇ ਆ ਐਟਲੀਸਟ 1.5 ਮਿੰਟ ਤਾਂ ਤੁਸੀਂ ਬੋਲ ਹੀ ਲੈਂਦੇ ਹੋ ਅੱਧੇ ਮਿੰਟ ਦੀ ਹੀ ਸਾਰੀ ਕਹਾਣੀ ਹੁੰਦੀ ਹੈ ਜੋ ਵਰਕਆਊਟ ਕਰਨਾ ਤੁਸੀਂ ਉਹ ਅੱਧੇ ਮਿੰਟ ਲਈ ਕਰਨਾ ਹੈ ਔਰ ਸਮਟਾਈਮਸ ਕੀ ਹੁੰਦਾ ਐਗਜ਼ਾਮੀਨਰ ਤੁਹਾਨੂੰ ਪਹਿਲਾਂ ਵੀ ਰੋਕ ਦਿੰਦਾ ਸੋ ਅੱਜ ਆਪਾਂ ਗੱਲ ਕਰਾਂਗੇ ਫੋਲੋ ਅਪਸ ਦੀ ਆਪਾਂ ਫੋਲੋ ਅਪਸ ਨੂੰ ਆਨਸਰ ਕਿਵੇਂ ਦਈਏ ਫੋਲੋ ਅਪਸ ਦੇ ਆਨਸਰਸ ਕਿਵੇਂ ਕਰੀਏ ਕਿ ਉਹ ਇੰਪ੍ਰੈਸਿਵ ਜਾਣ ਪਲੱਸ ਫੋਲੋ ਅਪਸ ਦੇ ਵਿੱਚੋਂ ਆਪਾਂ ਜ਼ਿਆਦਾ ਤੋਂ ਜ਼ਿਆਦਾ ਸਕੋਰਿੰਗ ਕਿਵੇਂ ਲੈਣੀ ਹੈ ਕਿਉਂਕਿ ਫੋਲੋ ਅਪਸ ਕਦੀ ਵੀ ਫਿਕਸ ਨਹੀਂ ਹੁੰਦੇ ਜਿਵੇਂ ਕਿਊ ਕਾਰਡ ਹੁੰਦਾ ਤੁਸੀਂ ਆਲਰੇਡੀ ਅਵੇਅਰ ਹੁੰਦੇ ਹੋ ਇਹ ਡਿਪੈਂਡ ਕਰਦਾ ਹੈ ਕਿ ਐਗਜ਼ਾਮੀਨਰ ਜਿਹੜਾ ਫੋਲੋ ਅਪਸ ਹੈ ਉਹਦੇ ਵਿੱਚੋਂ ਬਹੁਤ ਸਾਰੇ ਐਸੇ ਕੁਐਸਚਨਸ ਪੁੱਟ ਕਰ ਲੈਂਦੇ ਨੇ ਜਿਨ੍ਹਾਂ ਬਾਰੇ ਤੁਸੀਂ ਪੜ੍ਹੇ ਵੀ ਨਹੀਂ ਹੁੰਦੇ ਹੋ ਸੋ ਉੱਥੇ ਜਾ ਕੇ ਤੁਸੀਂ ਸਟਕ ਕਰ ਜਾਂਦੇ ਹੋ ਹੁਣ ਫੋਲੋ ਅਪਸ ਦੇ ਆਨਸਰ ਦੇਣ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਕੰਮ ਕਰਨਾ ਪੈਣਾ ਉਹ ਹੈ ਕਿ ਜਦੋਂ ਐਗਜ਼ਾਮੀਨਰ ਨੇ ਫੋਲੋ ਅਪਸ ਆਪਾਂ ਨੂੰ ਪੁੱਛ ਲਏ ਸੋ ਵੀ ਨੀਡ ਟੂ give the relevant answer ਜਦੋਂ ਤੁਹਾਨੂੰ ਪਤਾ ਹੈ ਕਿ ਤੁਸੀਂ 2 ਮਿੰਟ ਲਈ ਜ਼ਿਆਦਾ ਨਹੀਂ ਬੋਲ ਪਾ ਰਹੇ ਜਾਂ you just think that you are unable to explain that follow up add ਕਰ ਦਿਆ ਕਰੋ example ਠੀਕ ਹੈ ਸੋ ਟੌਪਿਕ ਨੂੰ ਧਿਆਨ ਨਾਲ ਸੁਣਿਆ ਕਰੋ ਜੋ ਐਗਜ਼ਾਮੀਨਰ ਪੁੱਛ ਰਿਹਾ ਹੈ ਉਸ ਨੂੰ ਸੁਣਨ ਤੋਂ ਬਾਅਦ ਉਸ ਦੇ ਅਕੋਰਡਿੰਗਲੀ ਆਨਸਰ ਦਿਆ ਕਰੋ ਉਸ ਦੇ ਬਾਰੇ ਜਨਰਲ ਟੌਪਿਕ ਜਾਂ ਜਨਰਲ ਲਾਈਨ ਬੋਲਿਆ ਕਰੋ ਇੱਕ ਦੋ ਲਾਈਨਸ ਕਵਰ ਹੋ ਜਾਣਗੀਆਂ ਦੈਨ ਕਵਰ ਦਾ ਆਨਸਰ ਜੋ ਤੁਹਾਨੂੰ ਲੱਗ ਰਿਹਾ ਹੈ ਕਿ that is not only enough then add the example ਕਿਉਂਕਿ ਐਗਜ਼ਾਮਪਲ ਐਡ ਕਰਨ ਦੇ ਨਾਲ ਫੋਲੋ ਅਪਸ ਜ਼ਿਆਦਾ ਤੋਂ ਜ਼ਿਆਦਾ ਸਕੋਰਿੰਗ ਹੋ ਜੂਗੀ ਤੁਹਾਡਾ ਆਨਸਰ ਐਗਜ਼ਾਮੀਨਰ ਨੂੰ ਕਲੀਅਰ ਹੋ ਜਾਏਗਾ ਸੋ ਜੇ ਐਗਜ਼ਾਮੀਨਰ ਨੂੰ ਪਿਕਚਰ ਕਲੀਅਰ ਹੋਗੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਐਗਜ਼ਾਮੀਨਰ ਪਹਿਲੀ ਵਾਰ ਚ ਸਮਝ ਗਿਆ ਤੁਹਾਨੂੰ ਕਨਫਿਊਜ਼ਿੰਗ ਕੁਐਸਚਨਸ ਐਗਜ਼ਾਮੀਨਰ ਨਹੀਂ ਪੁੱਛੇਗਾ ਸੋ ਕਵਰ ਕਰਿਆ ਕਰੋ ਵਾਈ ਨੂੰ ਵਾਈ ਕਵਰ ਕਰਕੇ ਹੀ ਆਨਸਰ ਦੇਣਾ ਮੈਂ ਆਲਰੇਡੀ ਦੱਸਿਆ ਕਿ ਫੋਲੋ ਅਪ ਦੀ ਲੈਂਥ ਵਧਾਉਣ ਲਈ ਕੀ ਕਰਨਾ ਹੈ ਪਹਿਲਾਂ ਤਾਂ ਜਨਰਲ ਲਾਈਨ ਬੋਲ ਸਕਦੇ ਹਾਂ ਆਪਾਂ ਜਨਰਲ ਟੌਪਿਕ ਜੋ ਉਹਨਾਂ ਨੇ ਪੁੱਛਿਆ ਐਗਜ਼ਾਮੀਨਰ ਨੇ ਜੋ ਟੌਪਿਕ ਪੁੱਛਿਆ ਉਸ ਦੇ ਬਾਰੇ ਆਨਸਰ ਦੇਤਾ ਉਸ ਤੋਂ ਬਾਅਦ ਉਸ ਦੇ ਵਿੱਚ ਉਸਦੀ ਐਕਸਪਲੇਨੇਸ਼ਨ ਕਰਤੀ ਜੋ ਕੁਐਸਚਨ ਦਾ ਆਨਸਰ ਹੈ ਉਹ ਦੇ ਕੇ ਉਸ ਤੋਂ ਬਾਅਦ ਐਟ ਦਾ ਐਂਡ ਆਪਾਂ ਐਗਜ਼ਾਮਪਲ ਐਡ ਕਰ ਸਕਦੇ ਹਾਂ ਜੇ ਫਿਰ ਵੀ ਲੈਂਥ ਨਹੀਂ ਵੱਧ ਰਹੀ ਠੀਕ ਹੈ ਹੁਣ ਕੁਝ ਕ ਆਪਾਂ ਫੋਲੋ ਅਪਸ ਡਿਸਕਸ ਕਰਾਂਗੇ ਉਸਦੇ ਆਨਸਰਸ ਡਿਸਕਸ ਕਰਾਂਗੇ ਉਸਦੇ ਆਨਸਰਸ ਦੇਣੇ ਕਿਵੇਂ ਹੈ ਉਹ ਵੀ ਡਿਸਕਸ ਕਰਾਂਗੇ ठीक है अमनदीप आई विल हेल्प यू टू प्लान द टाइम टेबल एज वेल सो ਆਪਾਂ ਟਾਈਮ ਟੇਬਲ ਦੀ ਵੀ ਗੱਲ ਕਰ ਲਾਂਗੇ ਕਿਵੇਂ ਬਣਾਈਦਾ ਹੁੰਦਾ ਹੈ ਕਿਵੇਂ ਹੈਲਪਫੁਲ ਰਹੂਗਾ एवरीथिंग ਵਿਲ ਟਾਕ ਅਬਾਊਟ ਕਿਹੜਾ ਟਾਈਮ ਟੇਬਲ ਪ੍ਰੋਡਕਟਿਵ ਰਹੂਗਾ ਆਪਾਂ ਉਸ ਦੇ ਬਾਰੇ ਵੀ ਗੱਲ ਕਰ ਲਾਂਗੇ ਠੀਕ ਹੈ ਐਨੀਥਿੰਗ ਐਲਸ ਗਾਇਸ ਚਲੋ ਹੁਣ ਮੈਂ ਜਾ ਰਹੀ ਹਾਂ ਡਿਸਕਸ ਕਰਨ ਰਿਗਾਰਡਿੰਗ ਫੋਲੋ ਅਪਸ आई एम गोइंग टू शेयर स्क्रीन हाँ जी होप है ਤੁਹਾਨੂੰ ਸਾਰਿਆਂ ਨੂੰ ਸਕਰੀਨ ਵਿਜ਼ੀਬਲ ਹੋ ਰਹੀ ਹੈ ਸੋ ਇਸ ਦੇ ਵਿੱਚ ਕੀ ਕਰਨਾ ਹੈ ਟੌਪਿਕ ਮੈਂ ਪਿਕ ਕੀਤਾ ਹੈ ਰਿਗਾਰਡਿੰਗ ਐਡਵਰਟਾਈਜ਼ਮੈਂਟ ਦਾ ਟੌਪਿਕ ਹੈ ਐਡਵਰਟਾਈਜ਼ਮੈਂਟ ਦੇ ਵਿੱਚ ਆਪਾਂ ਨੇ ਆਨਸਰਸ ਕਿਵੇਂ ਕਰਨੇ ਨੇ ਸੋ ਐਡਵਰਟਾਈਜ਼ਮੈਂਟ ਦਾ ਟੌਪਿਕ ਹੈ ਐਂਡ ਉਸ ਦੇ ਵਿੱਚ ਫੋਲੋ ਅਪ ਹੈ ਫੋਲੋ ਅਪ ਦਾ ਕੁਐਸਚਨ ਹੈ ਹਾਊ ਡੂ ਐਡਵਰਟਾਈਜ਼ਮੈਂਟਸ ਅਟਰੈਕਟ ਅਟੈਂਸ਼ਨ ਸੋ ਵੀ ਨੋ ਦੈਟ ਐਡਵਰਟਾਈਜ਼ਮੈਂਟ ਕੀ ਹੈਲਪ ਕਰਦੀਆਂ ਨੇ ਹੁਣ ਆਪਾਂ ਇੱਥੇ ਦੱਸਣਾ ਹੈ ਆਨਸਰ ਕਿ ਅਟਰੈਕਟ ਕਿਵੇਂ ਕਰਦੀਆਂ ਨੇ ਅਟਰੈਕਸ਼ਨ ਪਹਿਲਾਂ ਆਪਾਂ ਕੀ ਕਰਨਾ ਹੈ ਕਿ ਐਡਵਰਟਾਈਜ਼ਮੈਂਟ ਬਾਰੇ ਬੋਲ ਦਾਂਗੇ ਐਡਵਰਟਾਈਜ਼ਮੈਂਟ ਦੇ ਬੈਨੀਫਿਟ ਬਾਰੇ ਬੋਲ ਦਾਂਗੇ तो बेनिफिट बोलन तो बाद बेनिफिट बारे बोलन तो बाद then we will talk about कि वो अट्रैक्ट किवें करदियां ने कस्टमर्स नु किवें अट्रैक्ट करदियां हैं कि ज्यादा तो ज्यादा जिहड़ी है ऑडियंस उस दे वल आवे ठीक है सो we'll talk about that as well
आंसर मैं सुनाऊंगी, तुसी इन्हें अपना आंसर बनाओगे, तुसी की बोलोगे। ठीक है, one question है, how do advertisement attract attention? So it all depends on what group of people the advertisements is aimed for. It's depend upon for what aim we have placed the advertisements. So young people look if it is cool, hip, or fashionable, whereas older people tend to be the more practical minded. So those in charge of advertising need to have a clear idea of who they will be targeting with their advertisement. We know that कि advertisement जो है target कर दिया ने large audience नो and plan कर दिया accordingly कि उन्होंने ज़्यादा तो ज़्यादा audience उस age group दी audience ਜਿਹੜੀ ਹੈ ਉਹ target ਹੋਵੇ ਤੇ ਉਹਨਾਂ ਦੇ ਜਿਹੜਾ advertisement ਦਾ purpose ਹੈ ਉਹ fulfill ਹੋਊਗਾ, ठीक है। सो ਹੁਣ ਇਹਦੇ ਵਿੱਚ ਕੀ ਹੈ, ਆਪਾਂ ਐਡਵਰਟਾਈਜ਼ਮੈਂਟ ਬਾਰੇ ਬੋਲਣਾ ਤਾਂ ਡਿਫਰੈਂਟ ਏਜ ਗਰੁੱਪਸ ਨੂੰ ਡਿਵਾਈਡ ਕਰਤਾ, ਏਜ ਗਰੁੱਪ ਡਿਵਾਈਡ ਕਰਕੇ we would have the number of statements to speak about। ਆਪਾਂ ਨੂੰ ਲੈਂਥ ਵਧਾਉਣ ਦੀ ਜ਼ਰੂਰਤ ਹੀ ਨਹੀਂ ਪੈਣੀ ਕਿਉਂਕਿ ਏਜ ਗਰੁੱਪ ਨੂੰ ਐਕਸਪਲੇਨ ਕਰਦੇ ਕਰਦੇ ਲੈਂਥ ਆਪਣੇ ਆਪ ਹੀ ਬਣ ਜੂਗੀ। So people, whereas the older people की ने practical minded है, so those in charge of advertising need to have the clear idea of who they will be targeting with their advertisements and plan accordingly। If the advertisement is geared to the younger generation, then showing how the product can help the kids to more attractive and confident or successful is good। So catchy music also helps to attract attention। Purpose पता चल गया कि attract करती है attention, किमें करदियां ने क्योंकि ਉਹਦੇ ਵਿੱਚ catchy music हो गया, पिक्चराइजेशन ਐਵੇਂ ਹੋ ਜਾਂਦੀ ਹੈ ਔਰ ਜਿਹੜੀ ਜਨਰੇਸ਼ਨ ਨੂੰ ਉਹ ਟਾਰਗੇਟ ਕਰ ਰਹੇ ਨੇ ਉਸੇ ਦੇ ਅਕੋਰਡਿੰਗ ਉਹ ਐਡਵਰਟਾਈਜ਼ਮੈਂਟ ਜਿਹੜੀ ਹੈ ਡਿਜ਼ਾਈਨ ਕੀਤੀ ਹੋਣੀ ਚਾਹੀਦੀ ਹੈ। if you are trying to reach the older generation with your advertisement, then explaining how the product will give them better health or help them relax or be happier may appeal them। younger generation है तो younger generation ਨੂੰ ਜ਼ਿਆਦਾਤਰ ਕੀ ਹੈ, ਇੱਕ ਤਾਂ attractive pictures ਚਾਹੀਦੀਆਂ ਨੇ, कैची म्यूजिक चाहिए, ठीक है। लार्ज एक्सटेंट उन्होंने चाहिए होंगे ने, डिस्काउंट्स चाहिए होंगे ने, ऑफर्स चाहिए होंगे ने। बट आप जो दूजे एज ग्रुप की गल करिए, उन्होंने ऑपोजिट एज ग्रुप की गल करिए, ओल्डर जनरेशन की गल करिए, व्हाट दे नीड टू, दे एग्जैक्टली नीड द क्लैरिफिकेशन अबाउट द एडवर्टाइजमेंट कि जेड़ा एडवर्टाइजमेंट आपां जेड़ी एडवर्टाइजमेंट आपां प्लेस कीती है उसदे पिछे की ऑब्जेक्टिव है, उसदे की बेनिफिट ने। ਹੈਲਥ ਬੈਨੀਫਿਟ ਕਿਉਂਕਿ ਮੋਸਟਲੀ ਜਿਹੜੇ ਬਜ਼ੁਰਗ ਲੋਕ ਹੁੰਦੇ ਆ ਉਹਨਾਂ ਨੂੰ ਹੈਲਥ ਕੌਨਸ਼ੀਅਸ ਹੁੰਦੇ ਨੇ, ਹਨਾ। ਸੋ ਇੱਕ ਹੁੰਦਾ ਹੈ ਕਿ ਉਹ ਆਪਣੀ ਰਿਲੈਕਸੇਸ਼ਨ ਲਈ ਸੋਰਸਸ ਲੱਭਦੇ ਰਹਿੰਦੇ ਆ। ਸੋ ਆਪਾਂ ਇਹੋ ਜਿਹੀ ਐਡਵਰਟਾਈਜ਼ਮੈਂਟ ਦੀ ਐਗਜ਼ਾਮਪਲ ਦੇ ਸਕਦੇ ਆ ਕਿ ਉਹਨਾਂ ਨੂੰ ਐਗਜ਼ੈਕਟਲੀ ਪ੍ਰੋਡਕਟ ਬਾਰੇ ਐਕਸਪਲੇਨੇਸ਼ਨ ਉਸ ਐਡਵਰਟਾਈਜ਼ਮੈਂਟ ਦੇ ਵਿੱਚ ਪ੍ਰੋਪਰ ਹੋਣੀ ਚਾਹੀਦੀ ਹੈ, ਤਾਂ ਹੀ ਉਹ 올ਡਰ ਜਨਰੇਸ਼ਨ ਨੂੰ ਅਟਰੈਕਟ ਕਰ ਪਾਣਗੇ। ਸੋ ਦੋ ਏਜ ਗਰੁੱਪ ਐਕਸਪਲੇਨ ਕਰਤੇ, ਆਨਸਰ ਆਪਣੇ ਆਪ ਵੱਧ ਗਿਆ। ਮਤਲਬ ਇਹ ਆਨਸਰ ਦੀ ਐਕਸਪਲੇਨੇਸ਼ਨ ਦੇ ਵਿੱਚ ਐਗਜ਼ਾਮਪਲ ਵੀ ਐਡ ਹੋਈ ਹੈ। ਹੁਣ ਤੁਹਾਨੂੰ ਪਿਕਚਰਸ ਤੁਹਾਡੇ ਸਾਹਮਣੇ ਸੀਗੀਆਂ ਨਾ ਕਿ ਆਪਾਂ 올ਡ ਜਨਰੇਸ਼ਨ ਤੇ ਯੰਗ ਜਨਰੇਸ਼ਨ ਨੂੰ ਕਿਵੇਂ ਅਟਰੈਕਟ ਕਰਨਾ ਹੈ, ਰਾਈਟ। ਸੋ ਦ ਨੈਕਸਟ ਇਜ਼ ਹੁਣ ਆਪਾਂ ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਡੂ ਯੰਗ ਐਂਡ 올ਡ ਪੀਪਲ have the same attitude towards advertisement। ਹੁਣ ਆਪਾਂ ਇਹ ਦੱਸਣਾ ਹੈ ਕਿ ਯੰਗ ਨੇ ਚਾਹੇ 올ਡ ਨੇ, ਇਹਨਾਂ ਦਾ ਜਿਹੜਾ ਐਟੀਟਿਊਡ ਹੁੰਦਾ ਹੈ ਰਿਗਾਰਡਿੰਗ ਦਾ ਐਡਵਰਟਾਈਜ਼ਮੈਂਟ, ਉਹਨਾਂ ਦਾ ਜਿਹੜਾ ਫੀਡਬੈਕ ਹੁੰਦਾ ਹੈ ਰਿਗਾਰਡਿੰਗ ਐਡਵਰਟਾਈਜ਼ਮੈਂਟ, ਉਹ ਕੀ ਹੁੰਦਾ ਹੈ, ਕਿ ਉਹ ਸੇਮ ਹੁੰਦਾ ਹੈ ਜਾਂ ਅਲੱਗ ਹੁੰਦਾ ਹੈ, ਇਹ ਆਪਾਂ ਦੱਸਣਾ ਹੈ। ਹੁਣ ਏਜ ਗਰੁੱਪ ਦੀ ਗੱਲ ਹੋਈ ਹੈ ਤਾਂ ਉਹਨਾਂ ਦੇ ਜਿਹੜਾ ਐਟੀਟਿਊਡ ਹੈ ਉਹ ਵੀ ਆਪਾਂ ਏਜ ਗਰੁੱਪ ਵਾਈਜ਼ ਦੱਸਾਂਗੇ। Manjot sir soon will take class. He is actually occupied some of the important tasks, so ता करके problem हो रही है। ठीक है, fine। चलो, so next आप गल कर रहे हैं, do young and old people have the same attitude towards the advertisements? Advertisement regarding
यंग है चाहे ओल्ड जनरेशन है, उन्होंने सेम एटीट्यूड होंदा है? डेफिनेटली नो। ठीक है, जब एडवर्टाइजमेंट्स सेम नहीं होंदियां, चॉइस सेम नहीं होंदी, डिमांड सेम नहीं होंदी, देन एटीट्यूड सेम किवें हो सकदा, राइट? सो आपां कह सकते हैं कि डेफिनेटली नॉट। Every individual has its own unique attitude towards advertisement and the advantages and the disadvantages that advertising brings. ਹੁਣ ਮੇਰੀ ਨੀਡ ਜਿਹੜੀ ਹੈ ਉਹ ਡਿਫਰੈਂਟ ਹੋ ਸਕਦੀ ਹੈ, ਰਾਈਟ? ਸੋ ਮੇਰੀ ਨੀਡ ਦੇ ਅਕੋਰਡਿੰਗ ਉਹ ਐਡਵਰਟਾਈਜ਼ਮੈਂਟ ਜੇ ਮੈਨੂੰ ਉਹ ਪ੍ਰੋਵਾਈਡ ਕਰ ਰਹੀ ਹੈ ਤਾਂ ਮੇਰੇ ਲਈ ਵਧੀਆ ਹੋਏਗੀ, ਮੇਰੇ ਲਈ ਐਡਵਾਂਟੇਜੀਅਸ ਹੋਏਗੀ। ਤੇ दूसरे केस की है जो मेरी वो नीड ही नहीं है, I would definitely ignore. I would find out the disadvantages of that specific advertisement. So both old and young people are inclined to believe and think that advertisements tend to be misleading, dishonest, phony, shallow, and at same times annoying, because they consider it quite disturbing, especially when they are not well made or docky, ਜਿਹੜੀਆਂ properly ਬਣੀਆਂ ਵੀ ਨਹੀਂ ਹੁੰਦੀਆਂ, ਹੈ ਨਾ? So on the other hand, if done well, ਜੇ advertisement ਵਧੀਆ ਬਣੀਆਂ ਹੋਣ, they can be very creative, ਕੀ ਹੋਣਗੇ? creative ਹੋਣਗੀਆਂ, humorous ਹੋਣਗੀਆਂ, artistic ਹੋਣਗੀਆਂ, and enjoyable ਹੋਣਗੀਆਂ, ਉਹ ਦੇਖਣ ਚ ਵਾਕਈ ਵਧੀਆ ਵੀ ਲੱਗਣਗੀਆਂ audience ਨੂੰ। Those however are the exception rather than the norm. Now next question है, do you think advertisements are a good or bad influence on children? कि ਜਿਹੜੀ advertisements ਨੇ ਉਹਨਾਂ ਦਾ ਜਿਹੜਾ ਇਫੈਕਟ ਹੁੰਦਾ ਹੈ ਉਹ good ਹੁੰਦਾ ਹੈ ਕਿ bad ਹੁੰਦਾ ਹੈ ਕਿਨਾਂ ਤੇ? children ਤੇ। ठीक है, ਹੁਣ ਆਪਾਂ ਦੱਸਣਾ ਹੈ ਕਿ do you think advertisement ਜਿਹੜੀਆਂ ਉਹ good ਨੇ ਕਿ bad influence ਹੁੰਦਾ ਹੈ ਕਾਹਦੇ ਤੇ? children ਤੇ। ਸੋ ਹੁਣ ਆਪਾਂ ਕਿਸੇ ਹੋਰ ਏਜ ਗਰੁੱਪ ਨੂੰ टारगेट नहीं करना, एक्सेप्ट चिल्ड्रन। आप यंगर जनरेशन को टारगेट करना है कि ਜਿਹੜੀਆਂ एडवर्टाइजमेंट का इफेक्ट पैंदा है वो गुड पैंदा है कि बैड पैंदा है? on whom? younger generation पे। so looking at today's children, I would have to say advertisements have predominantly had a negative influence on their lives and the character, क्योंकि ਜਿਹੜੀ ਚੀਜ਼ ਨਹੀਂ ਵੀ ਚਾਹੀਦੀ ਹੁੰਦੀ younger generation ਉਹਨਾਂ ਵੱਲ ਦੇਖ ਕੇ ਅਟਰੈਕਟ ਹੋ ਜਾਂਦੀ ਹੈ, ਰਾਈਟ? ਜਿਹੜੀ ਚੀਜ਼ ਵਧੀਆ ਵੀ ਨਹੀਂ ਹੁੰਦੀ ਉਹਨਾਂ ਵੱਲ ਵੀ ਅਟਰੈਕਟ ਹੋ ਜਾਂਦੇ ਆ। ਸੋ ਲਾਈਕ ਜਿਵੇਂ ਐਗਜ਼ਾਮਪਲ ਦਿੰਦੇ ਆਪਾਂ ਜੰਕ ਫੂਡ ਦੀ, ਯੂਜ਼ਲੀ ਯੰਗਰ ਜਨਰੇਸ਼ਨ ਇੱਕ ਮੰਨ ਲਓ ਹਾਈਵੇਜ਼ ਤੇ ਮੋਸਟਲੀ ਸਬਵੇ ਦੇ, KFC ਦੇ, ਮੈਕਡੋਨਲਡਸ ਦੇ ਐਡਵਰਟਾਈਜ਼ਮੈਂਟਸ ਲੱਗੀਆਂ ਹੁੰਦੀਆਂ। ਸੋ ਜੇ ਉਹਨਾਂ ਦੇ ਮਾਈਂਡ ਵਿੱਚ ਉਹ ਚੀਜ਼ ਨਹੀਂ ਵੀ ਆਊਗੀ ਨਾ, ਵਾਈਲ ਕ੍ਰੋਸਿੰਗ ਦੈਟ ਰੋਡ ਉਹਨਾਂ ਦੇ ਬ੍ਰੇਨ 'ਚ ਉਹ ਚੀਜ਼ ਆਊਗੀ, ਪਿਕਚਰ ਦੇਖ ਕੇ ਉਹਨਾਂ ਦੇ ਮਾਈਂਡ ਸੈਟ ਹੋ ਜਾਊਗਾ ਕਿ ਵੀ ਨੀਡ ਦੈਟ ਥਿੰਗ, ਜਦ ਕਿ ਉਹ ਹੈਲਥ ਲਈ ਚੰਗੀ ਵੀ ਨਹੀਂ ਹੈ। ਸੋ ਜੰਕ ਫੂਡ ਖਾਣ ਦੇ ਲਈ ਆਪਣੇ ਪੇਰੈਂਟਸ ਨੂੰ ਜਿੱਦ ਕਰਦੇ ਨੇ, ਰਾਈਟ? ਸੋ ਦੈਟਸ ਵਾਈ ਦਿਸ ਇਜ਼ ਕੰਸੀਡਰ ਬੈਡ ਫॉर them। ਸੋ ਹੁਣ ਆਪਾਂ ਇਹ ਵੀ ਕਹਿ ਸਕਦੇ ਹਾਂ ਨੈਗੇਟਿਵ ਇਨਫਲੂਐਂਸ ਹੈ ਉਹਨਾਂ ਦੀ ਲਾਈਫ ਤੇ ਕਰੈਕਟਰ ਤੇ। ਐਡਸ ਕ੍ਰੀਏਟ ਕਰਦੀਆਂ ਨੇ ਡਿਸਕੰਟੈਂਟਮੈਂਟ ਵਿਦ ਵਾਟ ਚਿਲਡਰਨ ਹੈਵ ਐਂਡ ਡਿਜ਼ਾਇਰ ਓਨ ਮੋਰ ਐਂਡ ਬੀ ਲਾਈਕ ਐਵਰੀਵਨ ਐਲਸ। ਸੋ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਨਾਂ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ ਕਿਹੜੀ ਨਹੀਂ। they just watch the advertisement ਜੇ ਉਹਨਾਂ ਨੂੰ ਅਟਰੈਕਟ ਕਰ ਗਈ ਤਾਂ ਉਹਨਾਂ ਨੇ ਉਹ ਲੈਣੀ ਹੈ, ਜਦਕਿ ਉਹਨਾਂ ਚੋਂ ਕਈ ਚੀਜ਼ਾਂ ਦੀ ਉਹਨਾਂ ਨੂੰ ਜ਼ਰੂਰਤ ਵੀ ਨਹੀਂ ਹੁੰਦੀ। so advertisements usually tend to be unrealistic and give the false impression। usually ਜਿਹੜੀਆਂ ਐਡਵਰਟਾਈਜ਼ਮੈਂਟਸ ਹੁੰਦੀਆਂ ਨਾ ਉਹ ਜ਼ਿਆਦਾਤਰ ਸਿਰਫ ਮੋਟਿਵ ਉਹਨਾਂ ਦਾ ਕਸਟਮਰਸ ਦੀ ਅਟਰੈਕਸ਼ਨ ਵਾਸਤੇ ਹੁੰਦਾ। ਸੋ ਜਦੋਂ ਉਹਨਾਂ ਦਾ ਮੋਟਿਵ ਹੀ ਕਸਟਮਰਸ ਦੀ ਅਟਰੈਕਸ਼ਨ ਵਾਸਤੇ ਹੈ ਤਾਂ ਉਹ ਆਪਣੇ ਪੂਰੇ ਐਫਰਟ ਪੁੱਟ ਕਰਦੀਆਂ ਨੇ ਟੂ ਅਟਰੈਕਟ ਦਾ ਕਸਟਮਰਸ specific age ਦਾ। ਸੋ ਉਹਦੇ ਵਿੱਚ ਜਿਹੜੇ ਇੰਪ੍ਰੈਸ਼ਨਸ ਹੁੰਦੇ ਨੇ ਉਹ ਵੀ ਫਾਲਸ ਹੁੰਦੇ ਨੇ। how the children should be, what will happen when they buy the product। ਠੀਕ ਹੈ, ਸੋ ਉਹਦੇ ਵਿੱਚ ਸਪੈਸੀਫਿਕ ਨੈਗੇਟਿਵਸ ਨਹੀਂ ਲਿਖੇ ਹੁੰਦੇ, ਸਿਰਫ ਉਸਦੇ ਇੱਕ ਫੇਸ ਨੂੰ ਦਿਖਾਇਆ ਹੁੰਦਾ that is positive। ਉਹਦੀ ਪੋਜ਼ਿਟਿਵ ਐਸਪੈਕਟਸ ਨੂੰ ਤਾਂ ਸ਼ੇਅਰ ਕਰ ਦਿੰਦੇ ਨੇ ਐਡਵਰਟਾਈਜ਼ਮੈਂਟ, ਜਿਹੜਾ ਨੈਗੇਟਿਵ ਹੈ ਉਹ ਨਹੀਂ ਸ਼ੋ ਕੀਤਾ ਜਾਂਦਾ। ਠੀਕ ਹੈ, ਸੋ ਯੂਜ਼ਲੀ this is considered a bad for whom? younger generation। ਨਾਓ ਨੈਕਸਟ, ਹੁਣੇ ਮੈਂ ਐਡਵਰਟਾਈਜ਼ਮੈਂਟਸ ਨੂੰ ਟਾਰਗੇਟ ਤਾਂ ਕੀਤਾ ਸੀਗਾ, ਅਸੀਂ ਵੀ ਇੱਥੇ ਕੁਐਸਚਨਸ ਪੁੱਟ ਕਰਦੇ ਹਾਂ ਬੱਚਿਆਂ ਤੋਂ। ਇੰਟਰੋਡਕਸ਼ਨ ਹੋ ਗਈ, ਕਿਊ ਕਾਰਡ ਹੋ ਗਿਆ, ਫੋਲੋ-ਅਪਸ ਹੋ ਗਏ, ਤੇ ਦੇ ਆਰ ਯੂਜ਼ਲੀ ਅਨੇਬਲ ਟੂ ਆਨਸਰ ਸਪੈਸੀਫਿਕ ਟੌਪਿਕਸ। ਸੋ ਮੈਂ ਉਹ ਟੌਪਿਕਸ ਨੂੰ ਹੀ ਟਾਰਗੇਟ ਕਰਦੀ ਹੁੰਦੀ ਹਾਂ ਜਿਨ੍ਹਾਂ ਦੇ ਆਨਸਰਸ ਤੁਹਾਨੂੰ ਨਹੀਂ ਆਉਂਦੇ ਹੈਗੇ। ਠੀਕ ਹੈ, ਯੂਜ਼ਲੀ ਸਾਰਿਆਂ ਦੇਖੋ ਜ਼ਿਆਦਾਤਰ ਸਾਰਿਆਂ ਦੀ ਪ੍ਰੋਬਲਮ ਹੀ ਕਾਮਨ ਹੁੰਦੀ ਹੈ। ਸੋ ਕਾਮਨ ਪ੍ਰੋਬਲਮ ਨੂੰ ਵੀ ਟਾਰਗੇਟ ਕਰ ਲਿਆ ਜਾਏ ਤਾਂ ਜ਼ਿਆਦਾ ਵਧੀਆ। ਐਡਵਰਟਾਈਜ਼ਮੈਂਟ ਦੇ ਆਨਸਰਸ ਬਹੁਤ ਘੱਟ ਦੇ ਪਾਉਂਦੇ ਨੇ, ਉਹ ਵੀ ਸਹੀ ਜੇ ਨਹੀਂ ਦੇ ਪਾਉਂਦੇ, ਤੁਸੀਂ ਸਾਰੇ ਆਨਸਰ ਸੇਮ ਦਿੰਦੇ ਹੋ। ਸੋ I just brought some of the unique answers। Now the fourth question is, do you think
Do you think advertisements actually influence people to buy things and how? ਤੁਸੀਂ ਸੋਚਦੇ ਹੋ? Do you think that? मतलब ਤੁਹਾਡਾ opinion ਪੁੱਛਿਆ ਗਿਆ. So actually influence people कि वाकई ही advertisement ਜਿਹੜੀ ਹੈ influence ਕਰਦੀ ਹੈ ਲੋਕਾਂ ਨੂੰ to buy the things. ਜੇ ਕਰਦੀ ਹੈ ਤਾਂ ਕਿਵੇਂ ਕਰਦੀ ਹੈ? ਠੀਕ ਹੈ, ਆਪਾਂ ਨੇ ਇਹ ਵੀ ਆਨਸਰ ਦੇਣਾ ਹੈ. If we think we know that ਕਿ that influence that attract people, but ਉਹਦਾ ਆਨਸਰ ਦੇਣਾ ਆਪਾਂ ਨੇ ਕਿਵੇਂ? ਹੁਣ ਆਪਾਂ ਵੀ ਉੱਪਰ ਵੀ ਤੁਸੀਂ ਬਹੁਤ ਸਾਰੀਆਂ ਪ੍ਰੋਬਲਮਸ ਲਾਈਕ ਹੁੰਦੀਆਂ ਤੁਹਾਡੀਆਂ ਉੱਪਰ ਵੀ ਸੇਮ ਆਨਸਰ ਕਵਰ ਕਰ ਦਿੰਦੇ ਹੋ, ਨੀਚੇ ਵੀ ਸੇਮ ਕਰ ਦਿਓ. ਹੁਣ ਇਹਦੇ ਵਿੱਚ ਮੈਂ ਤੁਹਾਨੂੰ ਦੱਸੂਗੀ ਕਿ ਆਪਾਂ ਉੱਪਰ ਵਾਲੇ ਹੀ ਪੁਆਇੰਟ ਨੂੰ ਨੀਚੇ ਕਵਰ ਅਪ ਕਿਵੇਂ ਕਰਨਾ ਹੈ, ਸੇਮ ਚੀਜ਼ਾਂ ਕਿਵੇਂ ਦੱਸ ਸਕਦੇ ਹਾਂ. ਠੀਕ ਹੈ, ਬਟ ਉਹਦੀਆਂ ਸਟੇਟਮੈਂਟਸ ਚੇਂਜ ਕਰਨੇ ਕਿਉਂਕਿ ਐਗਜ਼ਾਮੀਨਰ ਨੇ ਤੁਹਾਡੀ ਥੌਟ ਨਹੀਂ ਦੇਖਣੀ, ਤੁਹਾਡੀ ਲੈਂਗੁਏਜ ਦੇਖਣੀ ਹੈ. ਸੋ ਬੈਟਰ ਹੋਊਗਾ ਕਿ ਆਪਾਂ ਉਸ ਜਿਹੜੀ ਸੇਮ ਥੌਟ ਨੂੰ ਆਪਾਂ ਕਿਵੇਂ ਡਿਫਰੈਂਟ ਵੇਜ਼ ਦੇ ਨਾਲ ਆਨਸਰ ਪ੍ਰੈਜ਼ੈਂਟ ਕਰਨਾ ਹੈ, ਉਸ ਨੂੰ ਪ੍ਰੈਜ਼ੈਂਟ ਕਰੀਏ. ਨਾਓ ਨੈਕਸਟ, when seen a lot advertisement, answer ਦੀ ਗੱਲ ਕਰ ਰਹੀ ਹਾਂ ਮੈਂ fourth question ਦੇ. when seen a lot advertisements make products more familiar and ingrained in people's mind. So when they want to buy something, they will take a brand that they recognize. In China, people want to be like the best, and so they buy what they see on the TV that the Western people have. ठीक है, वेस्टर्नाइजेशन को फॉलो करते हैं केड़े लोग? चाइनीज लोग. सो एग्जांपल होगी, दे थिंक दैट if they have this western product they will be cool as this person, which is totally bizarre to my mind. so a clear हो गया. मतलब कि मैं हुन इसी सेम आंसर नो जदों मैनू लग्या कि मेरे को सेम लाइनां ने which I have already spoken about, तो मैं उन्हां नू देण दे लई उसी आंसर नू प्रेजेंट करन दे लई what I did, I added the example. मैनू लग्या कि मैं सेम इंफॉर्मेशन नहीं बोलनी हैगी, सो सेम आइडिया जरूर देना है. सो सेम आइडिया देने लई या तो मैं स्टेटमेंट्स चेंज करूंगी या मैं एग्जांपल दे दूंगी उसी चीज दी, ਤਾਂ ਜੋ एग्जामिनर नो मेरी लैंग्वेज एबिलिटी दिखे, लैंग्वेज पता चले. I have used variety of structures, right? Now next, so does the Chinese government control advertisements in any way? Chinese government ਜਿਹੜੀ ਹੈ control ਕਰਦੀ ਹੈ advertisements ਕਿਸੇ ਵੀ ਤਰੀਕੇ ਨਾਲ? Of course, all the TV media is controlled in some way by the government. ਇਹ ਤਾਂ ਪਤਾ ਹੀ ਆਪਾਂ ਨੂੰ ਕਿ TV ਜਿਹੜਾ ਹੈ TV media ਤੇ TV ਤੇ ਜਿੰਨੇ ਵੀ ਚੈਨਲਸ ਆਉਂਦੇ ਆ, ਜੋ ਵੀ media placed ਹੁੰਦਾ ਹੈ, that's under control whom? government ਦੇ. So advertisement must be as well. ਠੀਕ ਹੈ, ਸੋ ਆਪਾਂ ਕਹਿੰਦੇ does the Chinese government control advertisement in any way? ਹੁਣ ਆਪਾਂ ਚਾਈਨੀਜ਼ ਨੂੰ ਉੱਪਰ ਕਵਰ ਕੀਤਾ ਸੀ ਨਾ ਜਦੋਂ ਆਪਾਂ ਨੇ ਐਗਜ਼ਾਮਪਲ ਦਿੱਤੀ ਸੀ. ਸੋ ਨੈਕਸਟ ਕੁਐਸਚਨ ਚਾਈਨੀਜ਼ ਨਾਲ ਰਿਲੇਟਡ ਆ ਗਿਆ. ਸੋ ਇਸੇ ਤਰ੍ਹਾਂ ਕਹਿਤਾ ਕਿ ਐਡਵਰਟਾਈਜ਼ਮੈਂਟ ਵੀ ਜਿਹੜੀਆਂ ਉਹ ਕੰਟਰੋਲਡ ਹੁੰਦੀ ਹੈ. So the government prevents advertisements from having inappropriate content and content that is not in the line with the government policy. ਉਹ ਐਡਵਰਟਾਈਜ਼ਮੈਂਟ ਵੀ ਬੈਨ ਹੁੰਦੀ ਹੈ ਬਾय द ਗਵਰਨਮੈਂਟ ਜੋ ਕਿ ਅੰਗੇਂਸਟ ਨੇ ਗਵਰਨਮੈਂਟ ਦੀ ਪਾਲਿਸੀ ਲਈ, ਜੋ ਪਬਲਿਕ ਲਈ ਸਹੀ ਨਹੀਂ ਹੈ, ਜਿਸ ਦਾ ਕੰਟੈਂਟ ਵੀ ਇਨਐਪਰੋਪ੍ਰੀਏਟ ਹੈ. ਮਤਲਬ ਕੰਟੈਂਟ ਇਜ਼ ਆਲਸੋ ਫਾਲਸ, ਕੰਟੈਂਟ ਇਜ਼ not useful for the public. Those advertisements are banned or controlled by whom? The government. This is common in every country, not in China. So we are not addressing the China only. This is a part of every country. I am sure that if the advertisement is within normal bounds, then the government would not have much to say about it. Next question ਆਪਾਂ 6 ਦੀ ਗੱਲ ਕਰਦੇ ਹਾਂ. Do you think there should be controls on advertisement? ਹੁਣ ਇਹ ਵੀ ਉੱਪਰ ਵਾਲੇ ਨਾਲ ਰਿਲੇਟਡ ਆ ਗਿਆ, ਬਟ ਉਹ ਜਿਹੜਾ ਸੀ ਉਹ ਗਵਰਨਮੈਂਟ ਦੇ ਨਾਲ ਰਿਲੇਟਡ ਸੀ. ਆਪਾਂ ਇੱਥੇ ਇਹਨਾਂ ਨੇ ਸਪੈਸਿਫਿਕ ਚੀਜ਼ ਨਹੀਂ ਦੱਸੀ ਕਿ ਕਿਹਦੇ ਬਾਰੇ ਗੱਲ ਕਰ ਰਹੇ ਨੇ, whether they are talking about the government or some people. ਸੋ ਆਪਾਂ ਇਹਦੇ ਵਿੱਚ ਕੀ ਕਰਨਾ ਹੈ, ਇਹਦੇ ਵਿੱਚ ਆਪਾਂ do you think there should be a controls on advertisement? Yes, I do. ਕਿਉਂਕਿ ਜੋ ਤੁਹਾਡਾ ਓਪੀਨੀਅਨ ਹੈ you are required to give. ਤੁਸੀਂ ਇਹਦੇ ਵਿੱਚ ਗਵਰਨਮੈਂਟ ਨੂੰ ਵੀ ਐਡ ਕਰ ਸਕਦੇ ਹੋ, ਪਬਲਿਕ ਨੂੰ ਵੀ ਐਡ ਕਰ ਸਕਦੇ ਹੋ, ਉਹਨਾਂ ਨੂੰ ਵੀ ਟਾਰਗੇਟ ਕਰ ਸਕਦੇ ਹੋ whosoever are placing the advertisement. Yes, I do. Some things should not be advertised. ਕਈ ਚੀਜ਼ਾਂ ਐਡਵਰਟਾਈਜ਼ ਨਹੀਂ ਹੋਣੀਆਂ ਚਾਹੀਦੀਆਂ, such as cigarettes. So ਨਸ਼ੇ ਵਾਲੇ ਜਿਹੜੇ ਵੀ products ਨੇ should not be advertised which are harmful, because sometimes, not only sometimes, every time
such kinds of things just attract the audience. Is the now we are motivating our public, our citizens towards what? ਆਪਾਂ ਉਹਨਾਂ ਨੂੰ ਅਟਰੈਕਟ ਕਰ ਰਹੇ ਹਾਂ ਕਿਹਨਾਂ ਚੀਜ਼ਾਂ ਵੱਲ, ਗਲਤ ਚੀਜ਼ਾਂ ਵੱਲ, ਨਸ਼ਿਆਂ ਵੱਲ ਅਟਰੈਕਟ ਕਰ ਰਹੇ ਹਾਂ। ਸੋ ਇਹੋ ਜਿਹੀਆਂ ਚੀਜ਼ਾਂ ਤੇ ਕੰਟਰੋਲ ਹੋਣਾ ਚਾਹੀਦਾ ਹੈ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ should not be advertised. So most people are aware of their existence, so they do not need to be promoted more. Children especially should not be shown the advertisement. देखो छोटे बच्चे ਨੂੰ ਜਦੋਂ ਐਦਾਂ ਦੀ ਐਡਵਰਟਾਈਜ਼ਮੈਂਟ ਦਿਖਾਤੀ ਤਾਂ ਉਹਨੂੰ ਪਤਾ ਚੱਲੇਗਾ, ਉਹਨੂੰ curiosity ਹੋਊਗੀ, but exactly it is. So use ਕਰਨ ਦੀ ਸੋਚਦੇ ਨੇ, ਹਨਾ। ਕਈ ਵਾਰ ਲੋਕ ਦੇਖਦੇ ਆ, ਦੇਖੋ ਛੋਟੇ ਬੱਚੇ ਬੈਠੇ ਹੁੰਦੇ ਆ, ਪੇਰੈਂਟਸ ਬੈਠੇ ਹੁੰਦੇ ਆ, ਜਿੱਦਾਂ ਦੀ ਐਡ ਚੱਲਦੀ ਹੈ ਉਦਾਂ ਦੇ ਹੀ ਬੱਚੇ ਬਣ ਜਾਂਦੇ ਆ, ਉਹਨਾਂ ਤੋਂ ਅਟਰੈਕਟ ਹੁੰਦੇ ਆ ਵੀ ਐਗਜ਼ੈਕਟਲੀ ਇਹਦੇ ਵਿੱਚ ਹੈ ਕੀ ਚੀਜ਼ ਹੈ। ਜਦੋਂ ਉਹਨਾਂ ਦਾ ਮਨ ਹੀ ਕਿਊਰੀਅਸ ਹੋ ਗਿਆ ਟੂ ਨੋ ਦੈਟ, ਉਹ ਉਸ ਪ੍ਰੋਡਕਟ ਨੂੰ ਯੂਜ਼ ਕਰਕੇ ਵੀ ਦੇਖਣਗੇ, ਜਿਸ ਦੇ ਨਾਲ ਸਮੋਲ ਏਜ ਗਰੁੱਪ ਜਿਹੜੇ ਆ ਅਵੇਅਰ ਹੁੰਦੇ ਆ ਇਹਨਾਂ ਚੀਜ਼ਾਂ ਦੇ ਰਿਗਾਰਡਿੰਗ, ਤੇ ਉਹ ਹੌਲੇ ਹੌਲੇ ਉਹਨਾਂ ਦੇ ਯੂਸੇਜ ਵੀ ਕਰਨ ਲੱਗ ਜਾਂਦੇ। ਸੋ ਆਪਾਂ ਨੇ ਚਿਲਡਰਨ ਨੂੰ ਵੀ ਟਾਰਗੇਟ ਕਰਤਾ ਇੱਥੇ ਕਿ ਚਿਲਡਰਨ ਲਈ ਵੀ ਵਧੀਆ ਨਹੀਂ ਹੈ ਇਹੋ ਜਿਹੀ ਐਡਵਰਟਾਈਜ਼ਮੈਂਟ, ਬੱਚਿਆਂ ਦੇ ਸਾਹਮਣੇ ਵੀ ਨਹੀਂ ਆਉਣੀਆਂ ਚਾਹੀਦੀਆਂ, ਦੈਟ ਮੇਕ ਹਾਰਮਫੁਲ ਥਿੰਗਸ ਲੁੱਕ ਕੂਲ ਐਂਡ ਇੰਟਰਸਟਿੰਗ। ਜਦਕਿ ਹੁੰਦੀ ਚੀਜ਼ ਹਾਰਮਫੁਲ ਹੈ, ਬਟ ਉਹਨਾਂ ਨੂੰ ਕੂਲ ਤੇ ਇੰਟਰਸਟਿੰਗ ਬਣਾ ਕੇ ਦਿਖਾਇਆ ਜਾਂਦਾ। ਹੁਣ ਬੱਚਿਆਂ ਨੂੰ ਤਾਂ ਪਤਾ ਨਹੀਂ ਵਾਟ ਇਜ਼ ਰਾਈਟ ਐਂਡ ਰੋਂਗ, ਜਦੋਂ ਉਹਨਾਂ ਨੂੰ ਇੰਟਰਸਟਿੰਗ ਚੀਜ਼ ਲੱਗਦੀ ਹੈ they just attract towards that thing, specific thing. Advertisements that have age inappropriate content should also be banned. So ਉਸਦੀ ਇੱਕ proper age, ਜਿਹੜਾ age ਦੇ according content ਹੋਣਾ ਚਾਹੀਦਾ। ਸੋ ਜਿਹੜੀਆਂ age inappropriate content ਹੈ ਨਾ, ਉਹਨਾਂ ਦੇ ਤਾਂ proper ban ਹੀ ਹੋਣਾ ਚਾਹੀਦਾ। ਠੀਕ ਹੈ, ਮੈਂ ਆਪਣਾ opinion ਦੇਤਾ, you can talk about your opinion, ਕਿਉਂਕਿ ਮੈਂ ਪੰਜਾਬੀ ਵੀ ਨਾਲ translate ਕਰ ਰਹੀ ਹਾਂ, so that you may able to add your lines. So next question ਆਪਾਂ ਗੱਲ ਕਰੀਏ, do you think that advertisements for products that harm the health such as cigarettes should be allowed? ਹੁਣ ਦੇਖੋ ਸੇਮ ਮੈਂ ਵਾਰ-ਵਾਰ ਕੁਐਸਚਨ ਜਿਹੜੇ ਨੇ ਉਹ ਥੋੜੇ ਜਿਹੇ ਲਿੰਕਡ ਕਿਉਂ ਪਿਕ ਕੀਤੇ ਨੇ ਕਿ ਤੁਹਾਡੇ ਕੋਲ ਨੰਬਰ ਆਫ ਆਈਡੀਆਜ਼ ਹੋਣ, ਪਲੱਸ ਜੇ ਤੁਹਾਡੇ ਕੋਲ ਐਦਾਂ ਦਾ ਕੁਝ ਐਸਾ ਕੁਐਸਚਨ ਆ ਜਾਂਦਾ ਹੈ ਤਾਂ ਤੁਸੀਂ ਆਨਸਰ ਦੇ ਸਕੋ। ਉਹਦੇ ਚ ਇਹ ਨਾ ਕਹੋ ਕਿ ਅੱਛਾ ਜੀ ਇਹਦੇ ਬਾਰੇ ਤਾਂ ਮੈਂ ਪਹਿਲਾਂ ਹੀ ਡਿਸਕਸ ਕਰ ਚੁੱਕੀ ਹਾਂ, ਜਾਂ ਸੇਮ ਲਾਈਨਾਂ ਨਾਲ ਡਿਸਕਸ ਕਰੋ ਜੋ ਤੁਸੀਂ ਉੱਪਰ ਡਿਸਕਸ ਕਰ ਚੁੱਕੇ ਹੋ। ਸੋ ਨਾਓ ਯੂ ਆਰ ਗੈਟਿੰਗ ਇਨਟੂ ਦ ਫਰੀडम ਆਫ ਚੋਇਸ ਐਂਡ whether it would be better to just prohibit something from being advertised to get the people to stop using the product, but unfortunately this just doesn't work doesn't ਜਿਹੜਾ contraction use ਕੀਤੀ ਹੈ ਮੈਂ। ਸੋ ਜੇ ਆਪਾਂ ਸਪੀਕਿੰਗ ਚ contraction use ਕਰਦੇ ਹਾਂ, we are able to score more, scores ਜ਼ਿਆਦਾ ਵਧੀਆ ਆਉਂਦੇ ਆ ਜਦੋਂ ਆਪਾਂ contractions use ਕਰ ਲਈ। do not, does not ਦੀ ਜਗ੍ਹਾ ਕੀ ਬੋਲਣਾ ਹੈ, don't, doesn't. So contraction speaking ਚ use ਕਰਨੀ ਹੈ only, not in writing. But unfortunately, this just doesn't work as prohibition in the states found out. The best thing would be for the products just to not be manufactured, but this doesn't work either because they would be produced illegally, becoming more dangerous. ਹੁਣ ਇਹਦੇ ਵਿੱਚ ਆਨਸਰ ਕੀ ਹੈ? ਦੇਖੋ ਕਿ ਮੰਨਦੇ ਆ ਕਿ ਜਿਹੜੀ ਹੈ ਚੀਜ਼ਾਂ ਦੀ ਫਰੀडम ਹੁੰਦੀ ਹੈ, ਉਹ ਆਪਣੇ ਪ੍ਰੋਡਕਟਸ ਜਿਹੜੇ ਵੀ ਫੈਕਟਰੀਜ਼ ਪ੍ਰੋਡਕਟਸ ਬਣਾਉਣਾ ਚਾਹੁੰਦੀਆਂ ਬਣਾ ਸਕਦੀਆਂ ਨੇ, ਬਟ ਆਪਾਂ ਕਹਿੰਦੇ ਕਿ ਜਿਹੜੀ ਚੀਜ਼ ਪਹਿਲਾਂ ਹੀ ਡੇਂਜਰਸ ਹੈ ਉਸ ਚੀਜ਼ ਨੂੰ ਪ੍ਰੋਡਿਊਸ ਹੀ ਨਾ ਕੀਤਾ ਜਾਏ, ਉਸਦੀ ਮੈਨੂਫੈਕਚਰਿੰਗ ਨਾ ਹੋਵੇ। ਪਰ ਜੇ ਉਸਦੀ ਮੈਨੂਫੈਕਚਰਿੰਗ ਬੈਨ ਕੀਤੀ ਜਾਂਦੀ ਹੈ ਤਾਂ ਇਲੀਗਲ ਪ੍ਰੋਡਕਸ਼ਨ ਹੁੰਦੀ ਹੈ। ਸੋ ਇਲੀਗਲ ਪ੍ਰੋਡਕਸ਼ਨ ਨੂੰ ਨਹੀਂ ਰੋਕਿਆ ਜਾਂਦਾ, ਜੋ ਬਹੁਤ ਜ਼ਿਆਦਾ ਡੇਂਜਰਸ ਹੋ ਜਾਂਦੀ ਹੈ, ਹਨਾ। ਜਿੰਨਾ ਮਰਜ਼ੀ ਰੋਕ ਲਈਏ ਕਿਤੇ ਨਾ ਕਿਤੇ ਇਲੀਗਲ ਕੰਮ ਚੱਲ ਪੈਂਦਾ ਹੈ। ਸੋ ਆਪਾਂ ਕੀ ਕਹਿੰਦੇ ਆ ਕਿ ਇਹ ਜਿਹੜੀਆਂ ਹਾਰਮਫੁਲ ਨੇ ਨਾ ਚੀਜ਼ਾਂ ਸਿਗਰੇਟਸ ਨੇ, ਇਹਨਾਂ ਨੂੰ ਮੈਨੂਫੈਕਚਰ ਤੋਂ ਹੀ ਬੰਦ ਕਰ ਦੇਣਾ ਚਾਹੀਦਾ ਹੈ, ਇਹਨਾਂ ਨੂੰ ਅਲਾਉਡ ਹੀ ਨਹੀਂ ਕਰਨਾ ਚਾਹੀਦਾ। ਐਡਵਰਟਾਈਜ਼ਮੈਂਟ ਬਣੂਗੀ ਨਹੀਂ, ਜਦ ਮੈਨੂਫੈਕਚਰਿੰਗ ਨਹੀਂ ਹੋ ਰਹੀ ਐਡਵਰਟਾਈਜ਼ਮੈਂਟ ਦੀ ਤਾਂ ਗੱਲ ਹੀ ਨਹੀਂ ਆਈ। Amandeep, देखो IELTS, I would suggest IELTS for every mode because IELTS is the module, like that's the mode which is being accepted almost in every country. So try करो, IELTS कर लो। PT जे तुसी ऑस्ट्रेलिया जाना PT कर सकते हो, कैनेडा दे भी SDS कैटेगरी च PT एक्सेप्ट करी जान लग पई है, बट ਉਹਦੇ ਲਈ ਆਪਾਂ ਨੂੰ 60 ਸਕੋਰ ਚਾਹੀਦੇ ਨੇ।
ठीक है, जे तुसी उस डिमांड ਨੂੰ ਫੁੱਲਫਿਲ ਕਰ ਸਕਦੇ ਹੋ, ਇਟਸ ਡਿਪੈਂਡ ਅਪਨ ਯੂ। ਫਰਸਟਲੀ ਦੇਖੋ ਆਪਣੀ ਡੈਸਟੀਨੇਸ਼ਨ ਡਿਸਾਈਡ ਕਰੋ, ਤੁਹਾਡੀ ਪ੍ਰੋਫਾਈਲ ਕਿਹੜੀ ਕੰਟਰੀ ਲਈ ਸੂਟੇਬਲ ਹੈ, ਦੈਨ ਥਿੰਕ ਕਿ ਆਇਲਸ ਕਰਾਂ ਕਿ ਪੀਟੀ ਕਰਾਂ। ਤੁਸੀਂ ਆਪਣਾ ਲੈਵਲ ਵੀ ਜੱਜ ਕਰੋ ਕਿ ਤੁਸੀਂ ਬੈਟਰ ਵੇ ਨਾਲ ਕੀ ਕਰ ਸਕਦੇ ਹੋ। ਹਾਂਜੀ, ਨੈਕਸਟ, कैन यू थिंक ऑफ एनी एग्जाम्पल ऑफ फॉल्स एडवर्टाइजिंग। मतलब मैं एग्जाम्पल देनी है कादी रिगार्डिंग फॉल्स एडवर्टाइजिंग दी। The biggest example that comes to my mind is McDonald's। मैं already बोली सी KFC, McDonald's जो जंक फूड दी examples ने, मैं ओदे बारे दसता। So McDonald's advertisement, every time I go to the McDonald's, I see picture of happy, thin people with big smiles। देखिए ना मैकडोनल्ड ਦਾ ਸਾਈਨ ਹੁੰਦਾ ਬਹੁਤ ਵੱਡੀ ਸਮਾਈਲ ਵਾਲਾ, ਇੱਕ ਬਾਹਰ ਵੀ ਦੇਖਿਆ ਹੋਣਾ ਕਿ ਜੋਕਰ ਬੈਠਾ ਹੁੰਦਾ ਤਾਂ ਉਹ ਅਟਰੈਕਟ ਕਰਦਾ ਹੈ। ਉਹ ਇੱਕ ਐਡਵਰਟਾਈਜ਼ਿੰਗ ਦਾ ਮੋਡ ਹੈ, ਉਹ ਇੱਕ ਆਡੀਅנס ਨੂੰ ਅਟਰੈਕਟ ਕਰਨ ਦਾ ਤਰੀਕਾ ਹੈ। ਲੋਕ ਪਿਕਚਰ ਤਾਂ ਖਿੱਚਦੇ ਹਨਾ, ਤੁਸੀਂ ਮੋਸਟਲੀ ਪਿਕਚਰ ਤਾਂ ਕਲਿੱਕ ਕੀਤੀ ਹੋਣੀ ਆ ਉਸ ਤੇ, ਜੋ ਮੈਕਡੀ ਦੇ ਬਾਹਰ ਬੈਠੇ ਹੁੰਦੇ ਨੇ ਜੋਕਰ, ਸੋ ਸਮਾਈਲ ਕਰਦੇ ਆ। ਸੋ ਉਹਦੀ ਜਿਹੜੀ ਸਮਾਈਲ, ਜਿਹੜਾ ਉਹਦਾ ਲੋਗੋ ਹੈ ਨਾ, ਉਸ ਤੇ ਵੀ ਐਵੇਂ ਸਮਾਈਲ ਬਣੀ ਹੁੰਦੀ ਹੈ, ਉਹ ਅਟਰੈਕਟ ਕਰਦੀ ਹੈ। ਉਹ ਹੈਪੀ ਪਿਕਚਰ ਜਿਹੜੀ ਹੈ ਉਹ ਅਟਰੈਕਟ ਕਰਦੀ ਹੈ। ਸੋ ਲਾਈਕ ਉਹਦੇ ਵਿੱਚ ਦੇਖੋ ਨਾਲ ਹੁਣ ਮੈਕਡੋਨਲਡ ਨੇ ਬੱਚਿਆਂ ਨੂੰ ਗਿਫਟ ਹੈਂਪਰਸ ਵੀ ਦੇਣ ਲੱਗ ਗਏ ਨੇ। ਉਹ ਕਾਦੇ ਵਾਸਤੇ, ਤਾਂ ਜੋ ਬੱਚੇ ਜਾਂ ਉਹਨਾਂ ਨੇ ਟਾਰਗੇਟ ਕਰ ਲਿਆ ਯੰਗਰ ਜਨਰੇਸ਼ਨ ਨੂੰ। ਸੋ ਯੰਗਰ ਜਨਰੇਸ਼ਨ ਉਹਨਾਂ ਦੇ ਵੱਲ ਜ਼ਿਆਦਾ ਅਟਰੈਕਟ ਹੋਵੇ ਤੇ ਉਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਜੋ ਹੈ ਸੇਲਿੰਗ ਹੋਵੇ। So every time I go to the McDonald's, I see picture of happy, thin people with big smiles and perfect teeth holding hamburgers. Burgers पड़े होंदे ने, and the cartons of the French fries that are at least 3 times bigger than the real product. है ना? So French fries ਦੇ carton नहीं बने होंदे बहुत बड़े बड़े, so उन्हां वाल देख के attraction हो जाती है ज़्यादातर। So this advertisement clearly ignores the 3 glaring facts। ये एडवर्टाइजमेंट देखो 3 ग्लेयरिंग फैक्ट इग्नोरिंग कर दिया। फॉर वन, if you eat at McDonald's a lot, you will not look like the people in the advertisement. 2, the hamburger and the French fries are nowhere near the size of the pictured. So 3, if you stand smiling holding a burger, nobody will think you are cool। ठीक है, so ये उसके points ने जो एग्जाम्पल्स देती हैं, नाल ही 3 पॉइंट्स डिस्कस कर ले। सो इदां ने टाइप करिया करो, ट्राई करिया करो कि जो भी क्वेश्चन पूछा जाता है उसनों एडवर्टाइजमेंट दे जेडे भी तुसी डिसएडवांटेजेस दस रहे हो चाहे एडवांटेजेस दस रहे हो, उसनों एज इट इज पॉइंट दे विच कनेक्टर्स लगा के एक्सप्लेन करिया करो, जिवें तुसी टास्क 2 दे विच करदे हो। इट वुड बी मोर इंप्रेसिव। सो 9th क्वेश्चन आपां गल करदे हां, लास्ट क्वेश्चन है, ज्यादा टाइम नहीं मैं लूंगी, उस तो बाद आपां वोकैबुलरी दी थोड़ी जी गल करांगे, दैट वुड बी रिलेटेड टू दिस टॉपिक। ठीक है, जो तुसी राइटिंग च भी यूज कर सकते हो ते स्पीकिंग च भी यूज कर सकते हो। What kind of products are most often most easily promoted by the false advertisement? So केड़े टाइप दे जेड़े प्रोडक्ट्स ने वो मोस्ट अक्सर जेड़े पाए जांदे ने, ज्यादातर easily promote हो जांदे ने by the false किना वल्लों, false advertising वल्लों। Well, most products are really promoted by the false advertising। I hate to sound so clinical, but I have a friend in the advertising business and a lot of so-called experts advertising their products know absolutely nothing about it। जानते भी नहीं है but advertising करते हैं। So in the field of beauty care products, this happens a lot, especially जेडे beauty care दे products होंगे उन्हां च ज़्यादा ही चीज़ां होंदियां। The poor women जेडी sitting at home with nothing to do except watch TV, me are so susceptible to this kind of advertisement। जेडे हुन वेले लोग ने just like they watch the advertisement, वो की करदे ने, वो advertisement सा देखदे ने, right? So उन्हां नूं ये नहीं पता हुंदा what the outcomes of this। Clearly कई लोकां नूं outcomes भी नहीं पता हुंदे। The people whosoever are just sitting free, they watch TV, they are attracted to watch the advertisement। तो वो advertisement वाला attract होके उन्हां नूं खरीद लैंदे हैं rather than knowing about their positive as well as negative aspects। ठीक है, सो हुण आपां स्पीकिंग दे विच जिहड़ी वोकैबुलरी है, 3 वर्ड मैं अज लैके आई हां, सॉरी 4 words are there।
उन्होंने टुडे पॉजिटिवली यूज करना है। ਹੁਣ ਕੱਲ ਦਾ ਟੌਪਿਕ ਵੀ ਮੈਂ ਤੁਹਾਨੂੰ ਦੱਸ ਕੇ ਜਾਊਂਗੀ ਕਿ ਕੱਲ ਦਾ ਟੌਪਿਕ ਕੀ ਹੈ, ਆਪਾਂ ਉਸ ਦੇ ਬਾਰੇ ਡਿਸਕਸ਼ਨ ਕਰਾਂਗੇ। ਬਟ ਟਰਾਈ ਕਰਿਓ ਕਿ ਤੁਸੀਂ ਆਪਣੇ ਆਈਡੀਆਜ਼ ਕਲੈਕਟ ਕਰਿਓ ਤਾਂ ਜੋ ਕਮੈਂਟ ਵਿੱਚ ਤੁਸੀਂ ਆਪਣੇ ਆਈਡੀਆਜ਼ ਵੀ ਮੈਂਸ਼ਨ ਕਰ ਸਕੋ, ਤਾਂ ਜੋ ਜਿਹੜੇ ਆਪਾਂ ਵੀ ਸਾਰੇ ਜਣੇ ਇੱਥੇ ਕਲਾਸ ਲਗਾ ਰਹੇ ਆ ਨਾ, ਉਹਨਾਂ ਨੂੰ ਇੱਕ ਦੂਜੇ ਤੋਂ ਆਈਡੀਆਜ਼ ਐਕਸਚੇਂਜ ਹੋਣ ਦੇ ਨਾਲ ਹੀ ਨੌਲੇਜ ਮਿਲ ਜੇ। ਫਰਸਟ ਇਜ਼ ਫੈਸ਼ਨੇਬਲ, मतलब स्टाइलिश। शी इज वेरी फैशनेबल। एनोइंग मतलब बहुत डिस्टर्बिंग, एनोइंग वर्ड, सो इन्हें यूज करना है अपन ने। एनोइंग, डिस्टर्बिंग, हर डॉग इज वेरी एनोइंग। इनएप्रोप्रिएट मतलब दैट्स नॉट प्रॉपर। चीटिंग इज इनएप्रोप्रिएट, जो सही नहीं होती। साइनिकल, बिलीविंग दैट पीपल आर मोटिवेटेड प्योरली बाय सेल्फ इंटरेस्ट। ठीक है, so these are the 4 words which you are required to use। फाइन, आ 4 वर्ड ने अज दे, इन्होंने यूज करना ही करना है, अपने ट्राई करना है। सो कल का जिहड़ा अपना स्पीकिंग होएगा टॉपिक, दैट वुड बी बिल्डिंग्स एंड आर्कीटैक्चर, दूजा डिफिकल्ट टॉपिक जिस दे विच तुसी कैपेबल नहीं हुंदे आंसर देने लई, तुहाडे कोल आइडियाज नहीं हुंदे। सो विल डिस्कस अबाउट इट टुमोरो। हेलो शेरगिल, हेलो हेलो। Harman Tour, very good if you are attending the live class on the regular basis। एक दिन आप क्वेरी सेशन भी रखांगे जिसकी जो जो क्वेरी होगी उस बारे डिस्कस करांगे। ठीक है, सो मीनवाइल आई एम गोइंग, आज एडवर्टाइजमेंट दे टॉपिक जो तुसी सीखिया है वीडियो नु बार-बार देख के उसको कुछ वोकैबुलरी कढो, उसके कुछ आइडियाज कढो एंड उसके आंसर्स। ठीक है, सो अपने कुछ क आंसर्स ਤੁਹਾਡੇ ब्रेन च रहणगे ना सुन के क्लास। सो कुछ आंसर ਜਿਹੜੇ ਦਿਮਾਗ 'ਚ ਰਹਿਣਗੇ, ਤੁਸੀਂ ਜਦੋਂ ਵੀ ਸਪੀਕਿੰਗ ਦੇਣ ਜਾਓਗੇ ਯੂ ਵਿਲ ਬੀ ਏਬਲ ਟੂ ਡਿਲੀਵਰ ਯੋਰ ਆਂਸਰਸ। ਤੁਹਾਡੇ ਕੋਲ ਆਈਡੀਆਜ਼ ਹੋਣਗੇ, ਤੁਸੀਂ ਬਸ ਆਪਣੀ ਲੈਂਗੁਏਜ ਸਕਿੱਲ ਦੇ ਨਾਲ ਉਹਨਾਂ ਨੂੰ ਪ੍ਰੈਜ਼ੈਂਟ ਕਰਨਾ ਹੈ। ਸੋ ਕੀਪ ਲਰਨਿੰਗ, keep positive, stay tuned and be regular in the live classes। Okay guys, bye bye, good evening, have a nice day। and आज weather भी बहुत ਵਧੀਆ है, so try करो, पढ़ो ते enjoy करो। Okay, bye bye।